ਦੇਖੋ ਰਾਮ ਚੰਦਰ ਜੀ ਛਤਰੀ ਨੇ, ਉਹ ਬ੍ਰਾਹਮਣ ਨਹੀਂ ਹਨ, ਅਤੇ ਉਹ ਸ਼ਸਤਰ ਵਿੱਦਿਆ ਦੇ ਮਾਹਰ ਨੇ, ਅਧਿਆਤਮਿਕ ਵਿੱਦਿਆ ਦੇ ਗਿਆਨ ਨਹੀਂ ਨੇ। ਕ੍ਰਿਸ਼ਨ ਜੀ ਇਸ ਤਰ੍ਹਾਂ ਹੀ ਸੀਗੇ, ਕ੍ਰਿਸ਼ਨ ਜੀ ਵੀ ਛਤਰੀ ਨੂੰ ਬ੍ਰਾਹਮਣ ਨਹੀਂ ਹਨ, ਧਿਆਨ ਰੱਖਿਓ, ਛਤਰੀ ਕੋ ਪੂਜ ਹੱਥ ਪੂਤ ਹੋ ਬ੍ਰਾਹਮਣ ਕੋ ਨਾ ਹੈ। ਅਤੇ ਸਿੱਖਾਂ ਦੇ ਵਿੱਚ ਜਿੰਨੇ ਸਾਡੇ ਪੁਰਾਣੇ ਮਹਾਰਸ਼ੀ ਹੁੰਦੇ ਸੀਗੇ, ਸਭ ਦੇ ਕੇਸ ਹੁੰਦੇ ਸੀ, ਰੱਬ ਨੂੰ ਕੇਸਰ ਕਹਿੰਦੇ ਸੀ। ਇਹਨਾਂ ਦੇ ਦਿਨਾਂ ਵਿੱਚ ਇਹਨਾਂ ਨੇ ਬਾਹਰਲੀ ਚੀਜ਼ਾਂ ਮਨਾਉਣੀਆਂ ਸੀ, ਜਿਵੇਂ ਕ੍ਰਿਸਮਸ ਮਨਾਉਂਦੇ ਨੇ, ਹੋਰ ਚੀਜ਼ਾਂ ਮਨਾਉਂਦੇ ਨੇ, ਉਦੋਂ ਤਾਂ ਆਪਣੇ ਸ਼ਹਾਦਤ ਦੇ ਡੇ ਮਨਾਉਣ ਨਾ ਜੀ, ਜਿਨ੍ਹਾਂ ਨਾਲ ਆਪਣਾ ਵਿਰਸਾ ਬਣਿਆ ਰਹਿੰਦਾ। ਦੇਖੋ ਰਾਵਣ ਦੇ ਕੋਲ ਸ਼ਾਸਤਰ ਵੀ ਚਾਰੋਂ ਵਿੱਦਿਆ ਦਾ ਗਿਆਤਾ ਸੀ, ਉਹ ਧਿਆਨ ਰੱਖਣਾ, ਅਤੇ ਉਹਦੇ ਨਾਲ ਉਹ ਸ਼ਸਤਰ ਵਿੱਦਿਆ ਦਾ ਮਾਹਰ ਵੀ ਸੀ। ਸੋ ਉਹਨੂੰ ਫਿਰ ਕੇਵਲ ਚਰਿੱਤਰਹੀਨ ਹੋਣ ਦੇ ਕਾਰਨ, ਚਰਿੱਤਰ ਦੇ ਉੱਤੇ ਉਸਦਾ ਜਿਸ ਵੇਲੇ ਆਈ ਗਏ ਸੀਤਾ ਜੀ ਨੂੰ ਚੱਕੇ ਲੈ ਗਿਆ, ਤਾਂ ਜਾ ਕੇ ਉਹਦਾ ਉਹਨੂੰ ਰਾਕਸ਼ਸ ਕਹਿਣ ਲੱਗ ਗਿਆ। ਉਹ ਪੁਰਾਤਨ ਜੇ ਦੁਨੀਆਂ ਦੇ ਉੱਤੇ ਕੋਈ ਸਨਾਤਨਤਾ ਹੈਗੀ ਹੈ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈ। ਜਦੋਂ ਤੋਂ ਦੁਨੀਆਂ ਰਹੇਗੀ ਨਾ ਜੀ, ਇਹ ਜੀਵਨ ਦੀ ਅਵਸਥਾ ਨੂੰ ਜੇ ਕੋਈ ਕਿਸੇ ਨੇ ਕਾਇਮ ਕੀਤਾ ਸਨਾਤਨਤਾ ਨੂੰ, ਗੁਰੂ ਗ੍ਰੰਥ ਸਾਹਿਬ ਨੇ ਕਿਹਾ। ਸੋ ਦਾਸਤਾਨ ਸ਼ਹਾਦਤ 'ਚ ਉਚੇਚੇ ਤੌਰ 'ਤੇ ਪਹੁੰਚੇ ਨੇ ਮਸਤੂਆਨਾ ਸਾਹਿਬ ਤੋਂ ਡਾਕਟਰ ਈਸ਼ਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਕਿਵੇਂ ਲੱਗਿਆ ਜਿੱਥੇ ਆ ਕੇ ਮਾਹੌਲ? ਬਹੁਤ ਅੱਛਾ ਜੀ, ਬਹੁਤ ਅੱਛਾ। ਬੱਚਿਆਂ ਨੂੰ ਦੇਖ ਕੇ ਤਾਂ ਸਾਨੂੰ ਐਂ ਲੱਗਿਆ ਕਿ ਜਿਹੜੀ ਇਹਨਾਂ ਦੇ ਦਿਨਾਂ ਵਿੱਚ ਇਹਨਾਂ ਨੇ ਬਾਹਰਲੀ ਚੀਜ਼ਾਂ ਮਨਾਉਣੀਆਂ ਸੀ, ਜਿਵੇਂ ਕ੍ਰਿਸਮਸ ਮਨਾਉਂਦੇ ਨੇ, ਹੋਰ ਚੀਜ਼ਾਂ ਮਨਾਉਂਦੇ ਨੇ, ਉਦੋਂ ਤਾਂ ਆਪਣੇ ਸ਼ਹਾਦਤ ਦੇ ਡੇ ਮਨਾਉਣ ਨਾ ਜੀ, ਜਿਨ੍ਹਾਂ ਨਾਲ ਆਪਣਾ ਵਿਰਸਾ ਬਣਿਆ ਰਹਿੰਦਾ। ਅਤੇ ਸਭ ਤੋਂ ਪੁਰਾਤਨ ਜੇ ਦੁਨੀਆਂ ਦੇ ਉੱਤੇ ਕੋਈ ਸਨਾਤਨਤਾ ਹੈਗੀ ਹੈ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈ। ਦੇਖੋ 36 ਮਹਾਂਪੁਰਸ਼ ਨੇ ਗੁਰੂ ਗ੍ਰੰਥ ਸਾਹਿਬ 'ਚ, 15 ਭਗਤ ਨੇ ਅਤੇ 4 ਸਿੱਖ ਨੇ, 6 ਪਾਤਸ਼ਾਹੀਆਂ ਨੇ, 11 ਭੱਟ ਨੇ। ਸਨਾਤਨਤਾ ਮਹਾਰਾਜ ਕਹਿੰਦੇ ਅਬਮਨ ਉਲਟ ਸਨਾਤਨ ਹੋਆ, ਅਬਮਨ ਉਲਟ ਸਨਾਤਨ ਹੋਆ ਤਬ ਜਾਣਿਆ ਜਬ ਜੀਵਤ ਮੂਆ। ਕਹਿੰਦੇ ਸਨਾਤਨਤਾ ਪਤਾ ਕਿਹਨੂੰ ਕਹਿੰਦੇ ਨੇ ਜੀ? ਸਨਾਤਨਤਾ ਦਾ ਅਰਥ ਇੱਥੇ ਹੈਗਾ ਕਿ ਜਦੋਂ ਸ਼ੂਨਿਆ ਤੋਂ ਤਨ ਪੈਦਾ ਹੁੰਦਾ। ਮਹਾਰਾਜ ਕਹਿੰਦੇ ਸੁਣੋ ਉਪਜੇ 10 ਅਵਤਾਰਾ। ਕਹਿੰਦੇ ਜਦੋਂ ਤੋਂ ਦੁਨੀਆਂ ਰਹੇਗੀ ਨਾ ਜੀ, ਇਹ ਜੀਵਨ ਦੀ ਅਵਸਥਾ ਨੂੰ ਜੇ ਕੋਈ ਕਿਸੇ ਨੇ ਕਾਇਮ ਕੀਤਾ ਸਨਾਤਨਤਾ ਨੂੰ, ਗੁਰੂ ਗ੍ਰੰਥ ਸਾਹਿਬ ਨੇ ਕਹਿਣ, ਧਿਆਨ ਰੱਖਣਾ। ਅਤੇ ਸਿੱਖਾਂ ਦੇ ਵਿੱਚ ਜਿੰਨੇ ਸਾਡੇ ਪੁਰਾਣੇ ਮਹਾਰਸ਼ੀ ਹੁੰਦੇ ਸੀਗੇ, ਸਭ ਦੇ ਕੇਸ ਹੁੰਦੇ ਸੀ, ਰੱਬ ਨੂੰ ਕੇਸਵ ਕਹਿੰਦੇ ਸੀ, ਧਿਆਨ ਰੱਖਣਾ। ਜਿੰਨੇ ਪੁਰਾਣ ਸਤਯੁਗ ਤੋਂ ਲੈ ਕੇ ਜੇ ਕਿਸੇ ਦੀ ਪੂਜਾ ਹੁੰਦੀ ਸੀ, ਜਿਹਦੇ ਕੋਲ ਸ਼ਸਤਰ ਹੁੰਦਾ ਸੀ, ਅਧਿਆਤਮਕ ਗਿਆਨ ਹੁੰਦਾ ਸੀ, ਉਹਦੀ ਪੂਜਾ ਹੁੰਦੀ ਸੀ, ਧਿਆਨ ਰੱਖਿਓ। ਫਿਰ ਉਸ ਤੋਂ ਬਾਅਦ ਸਤਯੁਗ ਤੋਂ ਬਾਅਦ ਤ੍ਰੇਤਾ ਯੁੱਗ ਆਇਆ। ਦੇਖੋ ਰਾਵਣ ਦੇ ਕੋਲ ਸ਼ਾਸਤਰ ਵੀ ਚਾਰੋਂ ਵਿੱਦਿਆ ਦਾ ਗਿਆਤਾ ਸੀ, ਉਹ ਧਿਆਨ ਰੱਖਣਾ, ਅਤੇ ਉਹਦੇ ਨਾਲ ਉਹ ਸ਼ਸਤਰ ਵਿੱਦਿਆ ਦਾ ਮਾਹਰ ਵੀ ਸੀ। ਸੋ ਉਹਨੂੰ ਫਿਰ ਕੇਵਲ ਚਰਿੱਤਰਹੀਨ ਹੋਣ ਦੇ ਕਾਰਨ, ਚਰਿੱਤਰ ਦੇ ਉੱਤੇ ਉਸਦਾ ਜਿਸ ਵੇਲੇ ਆਈ ਗਏ ਸੀਤਾ ਜੀ ਨੂੰ ਚੱਕੇ ਲੈ ਗਿਆ, ਤਾਂ ਜਾ ਕੇ ਉਹਦਾ ਉਹਨੂੰ ਰਾਕਸ਼ਸ ਕਹਿਣ ਲੱਗ ਗਿਆ, ਧਿਆਨ ਰੱਖ। ਨਹੀਂ ਤਾਂ ਦੇਖੋ ਰਾਮ ਚੰਦਰ ਜੀ ਛਤਰੀ ਨੇ, ਉਹ ਬ੍ਰਾਹਮਣ ਨਹੀਂ ਹਨ, ਅਤੇ ਉਹ ਸ਼ਸਤਰ ਵਿੱਦਿਆ ਦੇ ਮਾਹਰ ਨੇ, ਅਧਿਆਤਮਿਕ ਵਿੱਦਿਆ ਦੇ ਗਿਆਨ ਨਹੀਂ ਨੇ। ਕ੍ਰਿਸ਼ਨ ਜੀ ਇਸ ਤਰ੍ਹਾਂ ਹੀ ਸੀਗੇ, ਕ੍ਰਿਸ਼ਨ ਜੀ ਵੀ ਛਤਰੀ ਨੇ, ਬ੍ਰਾਹਮਣ ਨਹੀਂ ਹਨ, ਧਿਆਨ ਰੱਖਿਓ। ਛਤਰੀ ਕੋ ਪੂਜ ਹੱਥ ਪੂਤ ਹੋ ਬ੍ਰਾਹਮਣ ਕੋ ਨਾ ਹੈ, ਧਿਆਨ ਰੱਖ। ਸੋ ਇਹ ਜਿਹੜੀ ਕਿਰਿਆ ਹੈ ਨਾ ਸੰਸਾਰ ਦੇ ਵਿੱਚ, ਜੇ ਕਿਸੇ ਨੇ ਸੰਭਾਲੀ ਹੈ, ਸਿੱਖ ਧਰਮ ਨੇ ਸੰਭਾਲੀ ਹੈ, ਅਤੇ ਛੋਟੇ ਛੋਟੇ ਸਾਹਿਬਜ਼ਾਦੇ ਦੇਖੋ ਸਾਡੇ ਵਾਸਤੇ ਮਾਰਟਰ ਸੀਗੇ, ਜਿਨ੍ਹਾਂ ਨੇ ਸੰਸਾਰ ਦੇ ਉੱਤੇ ਦੱਸ ਦਿੱਤਾ ਹੈ ਕਿ ਮਰਨਾ ਸਭ ਨੇ ਹੈ। ਕਹਿੰਦੇ ਆਪਣੇ ਧਰਮ ਵਾਸਤੇ, ਆਪਣੇ ਅਖਲਾਕ ਵਾਸਤੇ, ਆਪਣੇ ਸਿਧਾਂਤ ਵਾਸਤੇ, ਜਿਹੜਾ ਕੋਈ ਸ਼ਹੀਦ ਹੁੰਦਾ ਨਾ ਜੀ, ਕਹਿੰਦੇ ਇੱਦੂ ਵੱਡੇ ਸ਼ਹੀਦੀ ਦੁਨੀਆਂ ਉੱਤੇ ਕਿਸੇ ਦੀ ਨਹੀਂ ਹੈ, ਜਿੰਨੇ ਆਹ ਛੋਟੇ ਸਾਹਿਬਜ਼ਾਦਿਆਂ ਦੀ ਦੇਖੋ 9 ਸਾਲ ਅਤੇ 7 ਸਾਲ ਦੀ ਅਵਸਥਾ ਸੀ। ਸੋ ਇੰਨਾ ਧਿਆਨ ਰੱਖਣਾ। ਅਸੀਂ ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਹਾਂਜੀ, ਕਮਲਜੀਤ ਸਿੰਘ ਜੀ, ਰਾਜਾ ਸਿੰਘ ਜੀ ਨਾਲ ਮਿਲੇ ਅਸੀਂ, ਅਤੇ ਉਹਨਾਂ ਨੇ ਜੋ ਅਰੇਂਜ ਕੀਤਾ, ਟੀਚਰਸ ਨੇ ਅਰੇਂਜ ਕੀਤਾ, ਬੜੇ ਅੱਛੇ ਐਫਰਟ ਸੀਗੇ। ਥੈਂਕ ਯੂ।